ਦੇਸ ਹੋਇਆ ਪਰਦੇਸ, ਦੇਸ ਹੋਇਆ ਪਰਦੇਸ। ਕੱਪੜਿਆਂ ਦੀ ਗੱਲ ਤੋਂ ਯਾਦ ਆਇਆ ਫਿਰ ਉਹੀ ਇਕਨੋਮਿਕ ਗੱਲ। ਅੱਜ ਕੱਲ ਤੇ ਕੋਟ ਪੈਂਟ ਪਤਾ ਕਿੰਨੇ ਦਾ ਹੁੰਦਾ, ਉਦੋਂ ਕਿੰਨੇ ਦਾ ਹੁੰਦਾ ਸੀ? ਕੋਟ ਪੈਂਟ ਦੀ ਗੱਲ ਇੱਕ ਹੈ ਕਿ ਸਾਡੇ ਵਰਗਿਆਂ ਨੂੰ ਤਾਂ 2 ਸਾਲ ਖਰੀਦਣੇ ਨਹੀਂ ਪਏ। ਅੱਛਾ ਜੀ। ਜਿਹੜੇ ਬੰਦੇ ਉੱਥੇ ਹੀ ਕੋਟ ਪੈਂਟ ਪਾਉਂਦੇ ਆ ਤਾਂ ਉਹਨੇ ਫਿਰ 2-4 ਸੂਟ ਤਾਂ ਕੋਲ ਲਿਆਂਦੇ ਹੋ ਸੀ। ਸੋ ਬਾਕੀ ਆ ਵੀ ਇੱਥੇ ਫਿਰ ਬੰਦਾ ਹਾਲਾਤ ਦੇ ਮੁਤਾਬਿਕ ਦੇਖਦਾ। ਲੇਕਿਨ ਮੈਨੂੰ ਯਾਦ ਹੈ, ਹੁਣ ਤੁਸੀਂ ਪਹਿਲਾਂ ਜੇ ਸੂਟ ਪੁੱਛਦੇ ਹੋ, ਕੋਈ ਐਗਜ਼ੈਜਰੇਸ਼ਨ ਵਾਲੀ ਗੱਲ ਨਹੀਂ, 70 ਪਾਉਂਡ ਦਾ ਸੂਟ ਮੈਂ ਖਰੀਦਿਆ ਸੀ ਉਸ ਟਾਈਮ ਤੇ, ਉਸ ਵਕਤ ਦੇ। ਉਹ ਸੂਟ ਮੇਰੇ ਇਹ ਹਾਲੇ ਤੱਕ ਜਿਹੜਾ ਨਾ ਵਾਰਡਰੋਬ ਦੇ ਵਿੱਚ ਲਟਕਦਾ। ਮੈਂ ਹੁਣ ਇੱਕ ਵਾਰ ਜਿਹੜਾ ਨਾ ਇੱਕ ਦਿਨ ਕਾਲਜ ਪਾ ਕੇ ਗਿਆ ਤਾਂ ਮੈਨੂੰ ਜਿਹੜਾ ਇੱਕ ਅੰਗਰੇਜ਼ ਹੈ, ਮੇਰੇ ਨਾਲ ਕਾਰਪੋਰੇਸ਼ਨ ਦਾ ਮੈਂਬਰ ਹੈ, ਕਾਲਜ ਦੀ ਕਾਰਪੋਰੇਸ਼ਨ ਦਾ, ਉਹ ਮੈਨੂੰ ਕਹਿੰਦਾ, ਰਮਿੰਦਰ, where did you get that suit from? So I said, from Brown Muffs. He said, you know, the cloth of this suit was made in my mill. All right. He said, I'm really pleased that the cloth we were making, we were only exporting to USA. How did you manage to get this suit here? I said, Brown Muff was one of the stores where you could get it. He said, I believe it. And he felt so happy about it. Somebody is wearing the same suit made by my mill. And it was in late 60s. Late 60s. That was actually about 72. Right. Now you can think in 2014 how many years it has gone. So it depends. ਡਾਕਟਰ ਸਾਹਿਬ ਦੇਖੋ, ਇਹ ਇੱਕ ਯਾਦਾਂ ਨੇ ਸਾਡੇ ਸਾਰਿਆਂ ਦੇ ਲਈ। ਇਹ ਜਾਣਕਾਰੀ ਇੱਕ ਬੜੀ ਪ੍ਰੀਸ਼ੀਅਸ ਆ। ਮੈਂ ਇਸੇ ਕਰਕੇ ਤੁਹਾਨੂੰ ਇਹ ਗੱਲਾਂ ਬਾਰ-ਬਾਰ ਉਧਰ ਲੈ ਕੇ ਆਉਂਦਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਿਤੇ ਨਹੀਂ ਮਿਲਦੀਆਂ। ਜਿਹੜੀ ਤੁਸੀਂ ਗੱਲ ਦੱਸੀ ਹੈ ਕਿ ਉਦੋਂ ਦੇ ਕੱਪੜੇ ਅਜੇ ਤੱਕ ਵੀ ਤੁਹਾਡੇ ਨਾਲ ਚੱਲ ਰਹੇ ਆ। ਦੇਖੋ, ਇਹ ਗੱਲ ਇਹ ਹੁੰਦੀ ਹੈ ਕਿ ਤੁਹਾਡਾ ਆਪਣਾ ਲਾਈਫ ਸਟਾਈਲ ਹੈ। ਜਿਸ ਕਿਸਮ ਦਾ ਤੁਸੀਂ ਇਹਨੂੰ ਬਣਾਉਣਾ ਚਾਹੁੰਦੇ ਹੋ, ਫਿਰ ਤੁਹਾਡੇ ਆਪਣੀ ਜ਼ਿੰਦਗੀ ਦੇ ਆਪਣੇ ਮਕਸਦ ਨੇ। ਜੇ ਤਾਂ ਤੁਸੀਂ ਮਕਸਦ ਇਹ ਬਣਾਇਆ ਕਿ ਤੁਸੀਂ ਇੱਕ ਵਧੀਆ ਜੀਵਨ ਜੀਣਾ, ਆਪਣੀ ਟਰਮਸ 'ਤੇ ਜੀਣਾ, ਆਪਣੇ ਸਟਾਈਲ ਦੇ ਨਾਲ ਜੀਣਾ, ਤਾਂ ਫਿਰ ਪੈਸਾ ਉਹਦੇ ਵਿੱਚ ਕੋਈ ਬਹੁਤੀ ਵੱਡੀ ਕੰਸੀਡਰੇਸ਼ਨ ਨਹੀਂ ਹੁੰਦੀ। ਇੱਕੋ ਹੀ ਕੰਸੀਡਰੇਸ਼ਨ ਹੈ ਕਿ ਉਹ ਪੈਸਾ ਤੁਸੀਂ ਪੈਦਾ ਕਿੱਦਾਂ ਕਰਨਾ। ਡਾਕਟਰ ਸਾਹਿਬ, ਮੈਨੂੰ ਤੁਹਾਡੇ ਤੋਂ ਜਵਾਬ ਮਿਲ ਗਿਆ। ਮੈਂ ਇਸ ਗੱਲ ਨੂੰ ਅੱਗੇ ਤੋਰਦਾ, ਕਿਉਂਕਿ ਪੈਸੇ ਦੀ ਗੱਲ ਮੈਨੂੰ ਪਤਾ ਲੱਗ ਗਈ ਆ। ਹੁਣ ਮੈਂ ਦੂਸਰੇ ਪਾਸੇ ਆਉਣਾ ਕਿ ਤੁਸੀਂ ਇੱਕ ਕਿਤਾਬ ਲਿਖੀ, ਇਹਦੇ ਵਿੱਚ ਵੱਖ-ਵੱਖ ਲੋਕਾਂ ਦੀਆਂ ਇੰਟਰਵਿਊਜ਼ ਕੀਤੀਆਂ। ਤੁਸੀਂ ਜਰਨਲੀ ਕੀ ਪ੍ਰੈਡਿਕਟ ਕੀਤਾ ਕਿ ਉਸ ਵੇਲੇ ਜਿਹੜੇ ਸਾਡੇ ਲੋਕ ਸੀ, ਉਹਨਾਂ ਦੇ ਹਾਲਾਤ ਕਿੱਦਾਂ ਦੇ ਸੀ? ਦੇਖੋ, ਤੁਸੀਂ ਸਵਾਲ ਪੁੱਛਿਆ ਸੀਗਾ ਕਿ ਦੂਜੇ ਬੰਦਿਆਂ ਦਾ ਪੈਸੇ ਵੱਲ ਕਿਸ ਕਿਸਮ ਦਾ ਰੁਝਾਨ ਸੀ। ਦੇਖੋ, ਹਰ ਬੰਦੇ ਦੀਆਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅਸੀਂ ਇਕੱਠੇ ਆਏ, ਇਕੱਠੇ ਆਉਣਾ ਸਾਡਾ ਆਪਣਾ ਫੈਸਲਾ ਸੀ। ਤਾਂ ਅਸੀਂ ਇਹ ਸੋਚ ਕੇ ਆਏ ਸੀ ਕਿ ਉੱਥੋਂ ਕੋਈ ਖਾਸ ਪੈਸਾ ਬਣਾ ਕੇ ਲਿਆਉਣ ਦੀ ਇੱਛਾ ਨਹੀਂ। ਲੇਕਿਨ ਸਭ ਤੋਂ ਵੱਡੀ ਇੱਛਾ ਇਹ ਸੀਗੀ ਕਿ ਫਿਰਨਾ ਤੁਰਨਾ, ਥੋੜ੍ਹਾ ਜ਼ਿੰਦਗੀ ਦਾ ਆਲਾ ਦੁਆਲਾ ਦੇਖਣਾ ਕਿ ਪੰਜਾਬ ਤੋਂ, ਇੰਡੀਆ ਤੋਂ ਬਾਹਰ ਵੀ ਜਿਹੜੀ ਜ਼ਿੰਦਗੀ ਹੈ ਉਹ ਕਿਸ ਕਿਸਮ ਦੀ ਹੈ। ਦੂਜਾ ਮੇਨ ਮਕਸਦ ਹੈ ਕੋਈ ਨਾ ਕੋਈ ਕੁਆਲੀਫਿਕੇਸ਼ਨ ਹਾਸਲ ਕਰਨ ਦਾ। ਇਹ ਤੇ ਮਗਰੋਂ ਮੁੜ ਕੇ ਜਾਣਾ, ਮੁੜ ਕੇ ਜਾ ਕੇ ਪੜ੍ਹੇ ਲਿਖੇ ਬੰਦੇ ਨੂੰ ਹੋ ਸਕਦਾ ਮੇਰੇ ਲਈ ਕੋਈ ਜੌਬ ਵਾਪਸ ਲੈਣੀ ਵੱਡੀ ਗੱਲ ਨਹੀਂ ਸੀ। ਭਾਵੇਂ ਮੈਂ ਬੜੀ ਸੀਨੀਅਰ ਐਜੂਕੇਸ਼ਨ ਦੀ ਜੌਬ ਛੱਡ ਕੇ ਆਇਆ ਸੀ, ਲੇਕਿਨ I could easily go into Punjab Agricultural University or Punjab University after having done the doctorate here and all that. It was no problem. ਲੇਕਿਨ ਜਿਹੜੇ ਦੂਜੇ ਬੰਦੇ ਆਏ ਨੇ, ਉਹਨਾਂ ਦੇ ਆਪਣੇ ਹਾਲਾਤ ਨੇ। ਕੁਝ ਬੰਦਿਆਂ ਦੀ ਤਾਂ ਘਰੇਲੂ ਜਿਹੜੀ ਗਰੀਬੀ ਆ, ਉਹ ਇੱਕ ਬੜਾ ਵੱਡਾ ਕਾਰਨ ਸੀ। ਤਾਂ ਉਹਨਾਂ ਲਈ ਫਿਰ ਮੁੱਖ ਕਾਰਨ ਇੱਥੇ ਇਹ ਹੈ ਕਿ ਪੈਸੇ ਬਣਾਓ ਤਾਂ ਪਿੱਛੇ ਭੇਜੋ। ਜੋ ਫੈਮਿਲੀ ਦੀ ਜਿਹੜੀ ਹੈ ਗਰੀਬੀ, ਉਹਨੂੰ ਦੂਰ ਕਰਨਾ। ਜੇ ਫੈਮਿਲੀ ਨੇ 4 ਪੈਸੇ ਉਧਾਰੇ ਲੈ ਕੇ ਮੰਗ ਕੇ ਤੁਹਾਨੂੰ ਤੋਰਿਆ, ਤਾਂ ਉਹ ਵੀ ਇਹ ਆਸ ਰੱਖਦੇ ਆ ਕਿ ਸਾਡਾ ਕਿਰਾਇਆ ਪਹਿਲਾਂ ਵਾਪਸ ਕਰੋ, ਬਾਕੀ ਉੱਥੇ ਜੋ ਹੁੰਦਾ ਤੁਸੀਂ ਉਹ ਬਾਅਦ ਦੇ ਵਿੱਚ ਸੋਚੋ। ਲੇਕਿਨ ਕੁਝ ਬੰਦਿਆਂ ਦਾ ਮਕਸਦ ਇਹ ਸੀਗਾ ਕਿ ਚਲੋ ਭਾਵੇਂ ਪਰਿਵਾਰ ਰੋਟੀ ਖਾਂਦਾ ਪੀਂਦਾ ਆ, ਲੇਕਿਨ ਜ਼ਮੀਨ ਦੇ 4 ਖੇਤ ਹੋਰ ਲੈ ਲਵਾਂਗੇ, ਉੱਥੇ ਕੋਈ ਵਧੀਆ ਘਰ ਬਣਾ ਲਵਾਂਗੇ। ਉਹ ਉਹਨਾਂ ਦਾ ਆਪਣਾ
ਜਿਹੜਾ ਰਵੱਈਆ। ਸੋ ਬਹੁਤ ਸਾਰੇ ਲੋਕਾਂ ਦਾ ਜਿਹੜੀ ਕਮਿਟਮੈਂਟ ਹੈ ਉਹ ਇਸ ਕਿਸਮ ਦੀ ਸੀ। ਉਹਨੇ ਬੜਾ ਸਖਤ ਕੰਮ ਕੀਤਾ, ਬੜੇ ਪੈਸੇ ਕਮਾਏ ਸ਼ੁਰੂ 'ਚ, ਲੇਕਿਨ ਪਿੱਛੇ ਨੂੰ ਭੇਜੇ ਜੀ, ਪਿੱਛਾ ਵਧੀਆ ਬਣਾਉਣ ਵਾਸਤੇ। ਡਾਕਟਰ ਸਾਹਿਬ ਤੁਸੀਂ ਬੜੀ ਵਧੀਆ ਗੱਲ ਕੀਤੀ ਔਰ ਬੜੇ ਵਧੀਆ ਤਰੀਕੇ ਨਾਲ ਦੱਸਿਆ। ਇਹਦੇ ਨਾਲ ਇੱਕ ਸਵਾਲ ਬਣਦਾ ਹੈ ਕਿ ਉਦੋਂ ਜਿਹੜੇ ਮਿਹਨਤ ਉਹਨਾਂ ਨੇ ਬਹੁਤ ਕੀਤੀ, ਬੜਾ ਹਾਰਡ ਵਰਕ ਕੀਤਾ, ਸੁਣਨ ਚ ਆਉਂਦਾ ਹੈ ਕਿ ਉਹਨਾਂ ਦਾ ਲਾਈਫ ਸਟਾਈਲ ਜਿਹੜਾ ਅੱਜ ਤਾਂ ਸਾਡੇ ਲਾਈਫ ਸਟਾਈਲ ਬਹੁਤ ਵਧੀਆ ਹੈ, ਇੰਨਾ ਉੱਚ ਪਾਇਦਾ ਨਹੀਂ ਸੀ। ਉਹ ਫਿਰ ਦੇਖੋ ਲਾਈਫ ਸਟਾਈਲ ਦੀ ਗੱਲ ਵੀ ਆ। ਜੇ ਤਾਂ ਤੁਸੀਂ ਬਰਮਿੰਗਮ 'ਚ ਰਹਿੰਦੇ ਆ ਤਾਂ ਬਰਮਿੰਗਮ ਦੇ ਬੰਦੇ ਨੇ ਕਦੀ ਨਾਈਲਨ ਦੀ ਸ਼ਰਟ ਤੋਂ ਬਗੈਰ ਕੋਈ ਹੋਰ ਸ਼ਰਟ ਨਹੀਂ ਪਾਈ। ਉਹ ਹਫਤੇ 'ਚ ਇੱਕ ਵਾਰ ਧੋ ਲਈ ਤਾਂ ਵੱਖਰੀ ਗੱਲ ਹੈ, ਲੇਕਿਨ ਟਾਈ ਉਹ ਨਹੀਂ ਦੇਖੀ ਕਦੀ ਨਹੀਂ। ਲੇਕਿਨ ਉਹਨਾਂ ਦਾ ਫਿਰ ਲਾਈਫ ਸਟਾਈਲ ਇਹ ਹੋ ਜਾਂਦਾ ਕਿ ਤੁਸੀਂ ਪੱਬ ਦੇ ਵਿੱਚ ਗਏ, ਗਲਾਸਾਂ ਦੀ ਲਾਈਨ ਭਰ ਕੇ ਲੱਗੀ ਹੋ, ਚੱਕੀ ਜਾਂਦੇ ਆ, ਪੀ ਜਾਂਦੇ ਆ। ਜੇ 4 ਬੰਦੇ ਇਕੱਠੇ ਹੋਏ ਆ ਤਾਂ ਸਾਰਿਆਂ ਨੇ ਬਾਰੀ ਦੇਣੀ ਆ। ਜੇ 2-2 ਵਾਰਾਂ ਬਾਰੀ ਦੇਤੀ, ਜੇ ਕੋਈ 4 ਮਹਿਮਾਨ ਆ ਗਏ ਤਾਂ ਉਹ ਆਪਣੇ ਇਸ ਮਾਹੌਲ ਦੇ ਵਿੱਚ ਖੁਸ਼ ਸੀ। ਲੇਕਿਨ ਜੇ ਤੁਸੀਂ ਗੱਲ ਕਰੋ ਕਿ ਕੋਈ ਪੜ੍ਹੇ ਲਿਖੇ ਬੰਦੇ ਵੀ ਆਏ ਸੀਗੇ ਉਦੋਂ, ਤਾਂ ਉਹ ਲੰਡਨ ਵਗੈਰਾ ਦੇ ਵਿੱਚ ਰਹਿੰਦੇ ਸੀ। ਉੱਥੇ ਜਾਓ ਤਾਂ ਦੇਖੋ ਜੀ ਉਹਨਾਂ ਦਾ ਜੀਵਨ ਦਾ ਢੰਗ ਜਿਹੜਾ ਨਾ ਉਹ ਬਰਮਿੰਗਮ ਨਾਲੋਂ ਬੜਾ ਵੱਖਰਾ ਸੀ। ਜਾਂ ਸਾਡੇ ਹੁਣ ਬਰੈਡਫੋਰਡ ਦੀ ਗੱਲ ਕਰ ਲਓ, ਇੱਥੇ ਬੰਦੇ ਦੇਖੋ ਜੀ ਜਿਹੜੇ ਹੁਣ ਥੱਕੇ ਮਾਰੇ ਸਾਰੇ ਹਫਤੇ ਦੇ ਆਉਂਦੇ ਆ, ਉਹਨਾਂ ਕੋਲ 7 ਦਿਨ ਇੱਥੇ ਮਿਲਾਂ ਚੱਲਦੀਆਂ ਸੀ। ਕਾਹਦੀਆਂ ਮਿਲਾਂ ਸੀ? ਉਹ ਕੱਪੜੇ ਦੀਆਂ, ਵੂਲ ਦੀਆਂ ਜੀ, ਬਹੁਤੀ ਜਿਹੜੀ ਹੈ ਨਾ ਇੱਥੇ ਦੀ ਵੂਲਨ ਟੈਕਸਟਾਈਲ ਸੀ ਜੀ। ਜਾਂ ਇੱਥੇ 2-3 ਫਾਊਂਡਰੀਆਂ ਸੀਗੀਆਂ, ਉਹਨਾਂ ਹੀ ਫਾਊਂਡਰੀਆਂ ਦੇ ਵਿੱਚ ਸਾਰੇ ਬੰਦਿਆਂ ਨੇ ਕੰਮ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਜਿਹਨਾਂ ਬੰਦਿਆਂ ਦੀਆਂ ਹੁਣ ਸਾਨੂੰ ਨਹੀਂ ਪਤਾ, ਜਦੋਂ ਅਸੀਂ ਇੰਟਰਵਿਊਜ਼ ਕੀਤੀਆਂ, ਘੱਟੋ ਘੱਟ 5-6 ਪੜ੍ਹੇ ਲਿਖੇ ਬੰਦੇ ਇਹਦੇ ਵਿੱਚ ਸਟੋਰੀਜ਼ ਨੇ ਕਿਤਾਬ 'ਚ, ਜਿਹਨੇ ਉਸੇ ਫੈਕਟਰੀ 'ਚ ਕੰਮ ਕੀਤਾ, ਉੱਥੇ ਹੀ ਉਹਨੇ ਜਿਹੜਾ ਹੈ ਉਹ ਫਾਊਂਡਰੀ 'ਚ ਕੰਮ ਕੀਤਾ। ਉੱਥੋਂ ਛੱਡ ਕੇ ਉਹਨੇ ਥਾਮਸ ਮਿਲਸ ਹੁੰਦੀ ਸੀਗੀ, ਉੱਥੇ ਕੰਮ ਕੀਤਾ। ਉੱਥੋਂ ਛੱਡ ਕੇ ਬੱਸਾਂ ਤੇ ਕੰਮ ਕੀਤਾ। ਸੋ ਲੇਕਿਨ ਹੁਣ ਬਰਮਿੰਗਮ ਦਾ ਇੱਥੇ ਦਾ ਕੰਮਾਂ ਦਾ ਜਿਹੜਾ ਨਾ ਉਹ ਹੈ ਅਵੇਲੇਬਿਲਿਟੀ ਬੜੀ ਵੱਖਰੀ ਸੀ। ਲੰਡਨ ਦੇ ਵਿੱਚ ਕੰਮ ਜਿਹੜੇ ਆਪਣੀ ਕਿਸਮ ਦੇ ਨੇ, ਹੁਣ ਵੀ ਇਸੇ ਤਰ੍ਹਾਂ ਹੈ ਕਿ ਇੰਡਸਟਰੀ ਜਿਹੜੀ ਹੈ ਜੁੱਜਦੀ ਜਗ੍ਹਾ ਦੀ ਜੁੱਜਦੀ ਹੈ। ਬੜੀ ਵਧੀਆ ਗੱਲ ਹੈ। ਔਰ ਮੈਂ ਦਲਬੀਰ ਜੀ ਤੁਹਾਡੇ ਕੋਲ ਆਉਂਗਾ ਕਿ ਪੁੱਛਣਾ ਚਾਹੂੰਗਾ, ਕਿਉਂਕਿ ਅੱਜ ਤੇ ਹੁਣ ਸਾਡਾ ਪੰਜਾਬੀ ਕਮਿਊਨਿਟੀ ਬੜੀ ਪ੍ਰਫੁੱਲਤ ਹੋਈ ਆ, ਬੜੀ ਮਹਾਰਾਜ ਦੀ ਕਿਰਪਾ ਆ, ਹਰ ਪਾਸੇ ਪੰਜਾਬੀ ਨੇ, ਬੜੇ ਵੈਲਥ ਵੀ ਆ, ਹੈਲਥ ਐਵਰੀਥਿੰਗ ਆ। ਉਦੋਂ ਕਹਿੰਦੇ ਕਿ ਲੇਡੀਜ਼ ਬਹੁਤ ਘੱਟ, ਜਿਸ ਤਰ੍ਹਾਂ ਕਿ ਤੁਸੀਂ ਵੀ ਦੱਸਿਆ ਕਿ ਪਹਿਲਾਂ ਇਕੱਲੇ ਬੰਦੇ ਆਉਂਦੇ ਸੀ, ਔਰਤਾਂ ਨਹੀਂ ਸੀ ਆਉਂਦੀਆਂ, ਤੁਸੀਂ ਪਹਿਲੇ ਆਏ ਸੀ। ਉਹ ਐਕਸਪੀਰੀਅੰਸ ਤੁਹਾਡਾ ਕਿਵੇਂ ਦਾ ਰਿਹਾ? ਕਿ ਮੈਂ ਇਹ ਵੀ ਸੁਣਿਆ ਇੱਥੋਂ ਤੱਕ ਕਿ ਜੇ ਕਿਤੇ ਫੰਕਸ਼ਨ ਹੁੰਦਾ ਸੀ ਤੇ ਬੰਦੇ ਸਾਰੇ ਇੱਕ ਰੂਮ 'ਚ ਤੇ ਬੀਬੀਆਂ ਇੱਕ ਰੂਮ 'ਚ, ਤੇ ਬੀਬੀਆਂ ਨੇ ਘਰੇ ਰਹਿਣਾ, ਬਾਹਰ ਨਹੀਂ ਜਾਣਾ, ਉਹ ਕਿਹੋ ਜਿਹਾ ਸੀ? ਉਹਦੇ ਬਾਰੇ ਜ਼ਰੂਰ ਦੱਸੋ। ਕਿਉਂਕਿ ਅਸੀਂ ਆਪਣੇ ਫੈਮਿਲੀ 'ਚ ਰਹੇ ਸੀਗੇ ਕਿ ਅਸੀਂ ਇਕੱਠੇ ਰਹਿਣ ਗਿੱਜੇ ਹੋਏ ਸੀਗੇ, ਸਾਰੀ ਫੈਮਿਲੀ ਬਹਿ ਕੇ ਰੋਟੀ ਇਕੱਠੀ ਟੇਬਲ ਤੇ ਖਾਣੀ, ਇਕੱਠੀ ਕਰਨੀ। ਤੇ ਕਿਉਂਕਿ ਅਸੀਂ ਐਜੂਕੇਟਡ ਫੈਮਿਲੀ ਦੇ ਵਿੱਚੋਂ ਆਏ ਸੀਗੇ, ਜਦ ਅਸੀਂ ਇੱਥੇ ਆਏ ਆ ਤੇ ਹੁਣ ਬਾਕੀ ਲੋਕਾਂ ਨਾਲ ਜਿਹੜਾ ਹੈਗਾ ਆ ਬਹੁਤ ਘੱਟ ਬੰਦੇ ਸੀ, ਪਰ ਇਹ ਸੀਗਾ ਕਿ ਜਿਹੜੇ ਸੀਗੇ ਉਹ ਤੁਹਾਨੂੰ ਇੰਨੇ ਨੱਠ ਕੇ ਮਿਲਦੇ ਸੀਗੇ ਕਿ ਉਹਨਾਂ ਨੂੰ ਕੋਈ ਜਾਣੀ ਕਿ ਆਪਣੀ ਚੀਜ਼ ਮਿਲ ਗਈ, ਕਿਉਂਕਿ ਇੰਨੇ ਘੱਟ ਬੰਦੇ ਹੋਣ ਕਰਕੇ। ਤੇ ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਹਾਂ ਵੀ ਅਸੀਂ ਇੱਕ ਦੂਜੇ ਨੂੰ ਮਿਲੀਏ ਗਿਲੀਏ, ਪਿਆਰ ਨਾਲ ਰਹੀਏ ਜੀ। ਪਰ ਹੁਣ ਦੇ ਤੁਸੀਂ ਜ਼ਮਾਨੇ 'ਚ ਦੇਖੋਗੇ, ਜੇ ਕਿਹੜੇ ਜਾਣਦੇ ਵੀ ਆ, ਕਾਫੀ ਦੇਰ ਦੇ ਜਾਣਦੇ ਆ, ਤੇ ਲੋਕੀ ਹੁਣ ਇੰਨੇ ਹੋ ਗਏ ਆ, ਉਹ ਹੁਣ ਦੂਜੇ ਨੂੰ ਦੇਖ ਕੇ ਦੂਏ ਪਾਸੇ ਨੂੰ ਚਲੇ ਜਾਂਦੇ ਆ। ਤੁਹਾਡੇ ਕਹਿਣ ਦਾ ਮਤਲਬ ਭਾਵੇਂ ਥੋੜੇ ਸੀ ਪਰ ਇਤਫਾਕ ਸੀ, ਬਹੁਤ ਪਿਆਰ ਸੀਗਾ ਜੀ। ਹਾਂ, ਤੇ ਜੀ ਤੁਸੀਂ ਬੜੀ ਵਧੀਆ ਇਸ ਤਰੀਕੇ ਨੂੰ ਦੱਸਿਆ ਕਿ ਉਹ ਪਿਆਰ ਸੀਗਾ। ਜਿਹੜੀ ਗੱਲ ਤੁਸੀਂ ਪੁੱਛਦੇ ਹੋ ਨਾ, ਉਹਦੇ ਪਿੱਛੇ ਸ਼ਾਇਦ ਤੁਹਾਡਾ ਵੀ ਮਤਲਬ ਜਿਹੜੇ ਜੈਂਡਰ ਇਸ਼ੂਜ਼ ਨੇ ਨਾ, ਉਹ ਹਾਲੇ ਵੀ ਉਨੇ ਡੂੰਘੇ ਨੇ ਸਾਡੇ ਸਮਾਜ ਦੇ ਵਿੱਚ। ਭਾਵੇਂ ਤੁਸੀਂ ਜਿੰਨਾ ਮਰਜ਼ੀ ਯਤਨ ਕਰ ਲਓ, ਹੁਣ ਗੁਰਦੁਆਰਾ ਚਲੇ ਜਾਓ, ਉਹ ਆਪਣੇ ਔਰਤਾਂ ਨੂੰ ਔਰ ਮਰਦਾਂ ਨੂੰ ਸਮਾਨਤਾ ਦਿੰਦਾ ਕਿ ਨਹੀਂ? ਲੇਕਿਨ ਉੱਥੇ ਜ਼ਰੂਰ ਜੁਜਦੇ ਬੈਠਣਾ। ਸੋ ਜਦੋਂ ਪਾਰਟੀਆਂ ਹੁੰਦੀਆਂ, ਉੱਥੇ ਵੀ ਲੇਡੀਜ਼ ਦਾ ਜੁਦੇ ਹੋਣ ਦੇ ਕਈ ਕਾਰਨ ਨੇ। ਵੈਸੇ ਹੁਣ ਇਹ ਗੱਲ ਜਿਹੜੀ ਆ ਨਾ ਉਹ ਬੜੀ ਬਦਲ ਗਈ ਆ ਅੱਜ ਕੱਲ। ਹੁਣ ਜਿੰਨੇ ਵੀ ਇੱਥੇ ਦੀ ਨਵੀਂ ਜਨਰੇਸ਼ਨ ਹੈ, ਇਹਦੇ ਵਿੱਚ ਮਿਕਸਿੰਗ ਜਿਹੜੀ ਆ, ਕੋਈ ਕਿਸੇ ਨੂੰ ਅਨਨੈਸੈਸਰੀਲੀ ਜਿਹੜਾ ਨਾ ਉਹ ਖਾ ਨਹੀਂ ਲੈਂਦਾ, ਕਿਸੇ ਨੂੰ ਕੋਈ ਤਕਲੀਫ ਨਹੀਂ ਹੁੰਦੀ। ਔਰ ਬੰਦੇ ਜਿਹੜੇ ਆ ਉਹ ਵੀ ਅੱਜ ਕੱਲ ਜਿਹੜਾ ਨਾ ਤੀਵੀਆਂ ਦੀ ਇੱਕੋ ਜਿੰਨੀ ਇੱਜ਼ਤ ਕਰਦੇ ਆ, ਮਾਣ ਕਰਦੇ ਆ, ਕੋਈ ਕਿਸੇ ਨੂੰ ਵੱਧ ਘੱਟ ਲਫ਼ਜ਼ ਨਹੀਂ ਬੋਲਦਾ। ਲੇਕਿਨ ਫਿਰ ਵੀ ਲੇਡੀਜ਼ ਦਾ ਰੁਝਾਨ ਹੁੰਦਾ ਕਿ ਚਲੋ ਅਸੀਂ ਆਪਸ 'ਚ ਬੈਠਾਂਗੇ ਤਾਂ ਆਪਣੀ ਕਿਸਮ ਦੀਆਂ ਗੱਲਾਂ ਕਰਾਂਗੇ।
ਚਾਹੇ ਸੂਟਾਂ ਦੀਆਂ ਗੱਲਾਂ ਕਰੀ ਜਾਣ, ਚਾਹੇ ਉਹ ਗਹਿਣਿਆਂ ਦੀਆਂ ਗੱਲਾਂ ਕਰੀ ਭਾਵੇਂ ਜਾਣ, ਡਰਾਮੇ ਜਾਂ ਦੀਆਂ ਕਰੀ ਜਾਣ। ਪਰਿਵਾਰਕ ਦੇ ਨਿਆਣਿਆਂ ਦੀਆਂ, ਜਾਂ ਫਿਰ ਅੱਜ ਕਰ ਲਓ ਵੀ ਜੋ ਸੋਪਸ ਚੱਲਦੇ ਨੇ, ਜੀ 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 24 ਘੰਟੇ ਚੱਲਦੇ ਨੇ ਡਰਾਮੇ, ਤਾਂ ਉਹਨਾਂ ਦੀਆਂ ਗੱਲਾਂ ਕਰਦੀਆਂ ਨੇ ਤੁਹਾਡੇ ਕਿ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਸ਼ੂ ਉੱਥੇ ਦਾ ਉੱਥੇ ਹੀ ਹੈ, ਇਹ ਜ਼ਿਆਦਾ ਸਮਾਜਿਕ ਇਸ਼ੂ ਹੈ, ਇਹ ਪਰਸਨਲ ਇਸ਼ੂ ਨਹੀਂ ਆ। ਨਹੀਂ, ਇਹ ਜਿਹੜੇ ਕਲਚਰ ਨੇ ਇਹ ਬੜੇ ਹੌਲੀ ਹੌਲੀ ਚੇਂਜ ਹੁੰਦੇ ਨੇ। ਜੀ ਹੁਣ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਬੰਦਿਆਂ ਨੂੰ ਰਿਮਾਈਂਡ ਕਰਾਈ ਜਾਓ ਕਿ ਸਿੱਖ ਧਰਮ ਜਿਹੜਾ ਹੈ ਉਹ ਲੇਡੀਜ਼ ਨੂੰ ਬਰਾਬਰਤਾ ਦਾ ਹੱਕ ਦਿੰਦਾ, ਔਰ ਇਹ ਇੱਕ ਬੜੇ ਮਾਣ ਦੀ ਗੱਲ ਹੈ, ਔਰ ਬੜੇ ਫਖਰ ਨਾਲ ਤਕਰੀਰਾਂ 'ਚ ਹਰ ਵਕਤ ਹਰ ਗੁਰਦੁਆਰੇ 'ਚ ਕਹਿੰਦੇ ਨੇ। ਲੇਕਿਨ ਜਦੋਂ ਪਰਿਵਾਰਕ ਜ਼ਿੰਦਗੀ 'ਚ ਜਾਂਦੇ ਆ, ਉੱਥੇ ਹਾਲੇ ਵੀ ਉਹ ਆਪਣੀ ਲੇਡੀਜ਼ ਨੂੰ ਉਸ ਬਰਾਬਰ ਦਾ ਸਥਾਨ ਨਹੀਂ ਦਿੰਦੇ, ਜਾਂ ਘਰ ਦੇ ਫੈਸਲੇ ਕਰਨ ਦੇ ਵਿੱਚ, ਜਾਂ ਬੱਚਿਆਂ ਦੇ ਮੁਤਲਕ ਉਹ ਜਿਹੜੀ ਤੁਹਾਡੇ ਮੇਰੇ ਵਰਗੇ ਜਿਹੜੇ ਮਰਦ ਨੇ, ਇਹਨਾਂ ਦੀ ਥੋੜੀ ਹੈਂਕੜਬਾਜ਼ੀ ਜਿਹੜੀ ਹੈ ਨਾ, ਇਹ ਮੁੱਕਦੀ ਲੱਗਦੀ ਨਹੀਂ, ਭਾਵੇਂ ਜਿੰਨਾ ਮਰਜ਼ੀ ਅਸੀਂ ਕਹਿ ਲਈਏ। ਬਾਕੀ ਠੀਕ ਹੈ, ਅੱਜ ਕੱਲ੍ਹ ਹੁਣ ਲੇਡੀਜ਼ ਜਿਹੜੀਆਂ ਉਹ ਵੀ ਕਾਫੀ ਅੱਗੇ ਨਾਲੋਂ ਅਸਰਟਿਵ ਹੋ ਗਈਆਂ, ਐਂਡ ਦੇ ਹੈਵਸ ਟੂ ਬੀ, ਐਂਡ ਦੇ ਆਰ ਫਾਈਟਿੰਗ ਫॉर देयर ਰਾਈਟਸ। ਦੇਸ ਹੋਇਆ ਦੇਸ ਹੋਇਆ ਪਰਦੇਸ। ਸੋ ਜੀ ਬੜੀ ਵਧੀਆ ਤੁਸੀਂ ਗੱਲ ਕੀਤੀ ਕਿ ਲੇਡੀਜ਼ ਨਾਲ ਹੋ ਗਈਆਂ, ਔਰ ਤੁਸੀਂ ਤਾਂ ਇਹ ਸ਼ੁਰੂ ਤੋਂ ਲੈ ਕੇ ਚੱਲੇ ਹੋ ਕਿ ਘਰੋਂ ਹੀ ਨਾਲ ਲੈ ਕੇ ਚੱਲੇ ਸੀ ਇਹਨਾਂ ਨੂੰ। ਫਿਰ ਮੈਂ ਉੱਥੇ ਦੁਬਾਰਾ ਆਉਣਾ ਹੈ ਕਿ ਤੁਹਾਨੂੰ ਹਮੇਸ਼ਾ ਇਹਨਾਂ ਦਾ ਸਾਥ ਰਿਹਾ, ਔਰ ਉਸ ਸਾਥ ਨੇ ਤੁਹਾਨੂੰ ਪੜ੍ਹਾਈ ਦੇ ਕਾਬਿਲ ਬਣਾਇਆ। ਪੜ੍ਹ ਕੇ ਤੁਸੀਂ ਇੱਕ ਜੌਬ ਦੇ ਚਲੇ ਗਏ, ਉਹ ਟੀਚਰ ਦੀ ਜੌਬ ਸੀ। ਉਸ ਤੋਂ ਬਾਅਦ ਤੁਸੀਂ, ਮੈਂ ਇੱਥੇ ਇੱਕ ਪੜ੍ਹਦਾ ਸੀ ਕਿ ਡਿਪਟੀ ਲੈਫਟੀਨੈਂਟ ਦੀ ਵੀ ਤੁਹਾਡੇ ਕੋਲ ਉਪਾਧੀ ਆ। ਦੇਖੋ ਉਹ ਗੱਲ ਇੱਕ ਹੈ ਕਿ ਮੇਰੀ ਜ਼ਿੰਦਗੀ ਜਿਹੜੀ ਆ ਨਾ ਉਹ ਬ੍ਰੈਡਫੋਰਡ 'ਚ ਸ਼ੁਰੂ ਹੋਈ ਹੈ, ਅਸੀਂ ਬ੍ਰੈਡਫੋਰਡ 'ਚ ਹੀ ਰਹੇ ਹਾਂ, ਲੇਕਿਨ ਮੈਂ ਜਿਹੜੀਆਂ ਨੈਸ਼ਨਲ ਮੇਨ ਸਟ੍ਰੀਮ ਆਰਗੇਨਾਈਜੇਸ਼ਨ ਹੈ ਉਹਨਾਂ ਦੇ ਵਿੱਚ ਬਹੁਤ ਇਨਵੋਲਵਡ ਰਿਹਾ। 1984 ਦੇ ਵਿੱਚ I was the first person of immigrant background who became the member of the National Consumer Council. All right. And I was the second magistrate in Bradford of Punjabi origin. There were only 2 black magistrates before me. So you start moving into the mainstream and you go higher and higher. Now, you may be surprised that I was deputy chairman of the Commission for Racial Equality. To be a deputy chair of Commission for Racial Equality was an international type of jobs. So I was going all over the country, meeting people, meeting CRCs, and giving lectures here, there. And the role was to fight racism. Now, you asked about the deputy lieutenants. So, again, I think I have been very privileged. About 1986, Queen invited me to have a personal dinner with her. And it was only 4 or 5 of us who was sitting, and I was sitting next to the Queen. Now she is my Queen. There it was Her Majesty the Queen. I was sitting next to her and spending a couple of hours and talking about, all sorts of personal issues, local issues and things like that. So I had that kind of privilege. Now Deputy Lieutenant, the position is that in each county there is somebody called Lord Lieutenant. Now they appoint their deputies and the Queen appoints those. So for West Yorkshire, I was appointed Deputy Lieutenant. So ਇਹ ਵੀ ਇੱਕ ਕਿਸਮ ਦੀ ਬੜੀ ਮਾਣ ਵਾਲੀ ਗੱਲ ਹੈ। Perhaps I would be the first Sikh with a turban who became the Deputy Lieutenant in this country. So I had been very privileged. ਜੀ ਬਹੁਤ ਮਾਣ ਵਾਲੀ ਗੱਲ ਹੈ ਇਹੋ ਜਿਹੀਆਂ ਉਪਾਧੀਆਂ ਪਾਉਣੀਆਂ, ਮਿਹਨਤ ਕਰਕੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿਸ ਤਰ੍ਹਾਂ ਤੁਸੀਂ ਸਟਾਰਟ ਕੀਤਾ, ਉਸ ਨੂੰ ਕੈਰੀ ਆਨ ਕੀਤਾ। MBE ਦੀ ਵੀ ਉਪਾਧੀ ਲਈ? Because if you go into detail, I feel slightly embarrassed to talk about it. But I have been doing lots of national level work. I was Ombudsman Council
for the law, state agencies, building societies. As at one time I was a member of the IBA, all this broadcasting authority. So I have been spending basically you could say I was doing 2 jobs all the time, sometime even 3 or 4 jobs. Yeah, I was having my full-time education job, where I was a director of higher education. So you manage them. If you don't manage, you don't get the kind of awards like MBE. So that's really recognition by the Queen of what I have been doing for the community, not only the Sikh community or Bradford community, but and the British society. ਸੋ ਜੀ ਇਹ ਤੁਹਾਡੇ ਵਾਸਤੇ ਵੀ ਮਾਣ ਵਾਲੀ ਗੱਲ ਹੈ ਔਰ ਸਾਡੀ ਕਮਿਊਨਿਟੀ ਵਾਸਤੇ ਵੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਇੰਨੀ ਮਿਹਨਤ ਕਰਕੇ ਆਪਣੇ ਆਪ ਨੂੰ ਇੱਥੋਂ ਤੱਕ ਲੈ ਕੇ ਆਂਦਾ। ਔਰ ਅਸੀਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਤੁਹਾਡੇ ਬੱਚੇ ਇਸ ਵੇਲੇ ਕੀ ਕਰ ਰਹੇ ਨੇ ਔਰ ਉਹਨਾਂ ਦਾ ਕਿਵੇਂ ਹੋ। ਅਸੀਂ ਦਲਵੀਰ ਜੀ ਤੁਸੀਂ ਦੱਸੋ ਤਾਂ ਜ਼ਿਆਦਾ ਵਧੀਆ ਰਹੂਗਾ। ਸਾਡੇ 2 ਲੜਕੀਆਂ ਹੈ ਜੀ। ਵੱਡੀ ਜਿਹੜੀ ਹੈਗੀ ਆ ਉਹਨੇ ਡਿਗਰੀ ਕੀਤੀ ਹੋਈ ਕੰਪਿਊਟਰ ਦੇ ਵਿੱਚ। ਠੀਕ ਹੈ ਜੀ। ਤੇ ਉਹ ਜਿਹੜੀ ਆ ਕੰਸਲਟੈਂਟ ਲੱਗੀ ਕੰਪਿਊਟਰ ਦੀ। ਠੀਕ ਹੈ ਜੀ। ਬਰਮਿੰਘਮ ਦੇ She works for Fujitsu ਓਕੇ ਜੀ ਕੰਪਨੀ ਦੇ ਵਿੱਚ। ਤਾਂ ਛੋਟੀ ਜਿਹੜੀ ਆ ਉਹਨੇ ਬੈਂਕਿੰਗ ਦੇ ਵਿੱਚ ਸ਼ੁਰੂ ਕੀਤਾ ਸੀਗਾ, ਪਰ ਹੁਣ ਉਹਦਾ ਰੁਝਾਨ ਜਿਹੜਾ ਆ ਉਹ ਇੱਧਰ ਨੂੰ ਵੈਡਿੰਗ ਪਲੈਨਰਸ ਦਾ ਹੋ ਗਿਆ। ਠੀਕ ਹੈ ਜੀ। ਉਹ ਹੁਣ ਵੈਡਿੰਗ ਪਲੈਨਰਸ ਜਾਂ ਪਾਰਟੀਆਂ, ਬਰਥਡੇ ਪਾਰਟੀਆਂ ਇਹ ਕਰਦੀ ਹੈਗੀ ਆ ਤੇ ਉਹਦਾ ਹੁਣ ਉਹ ਪ੍ਰੋਗਰਾਮ ਚੱਲਦਾ ਹੈਗਾ। ਠੀਕ। ਤੇ ਵੱਡੀ ਜਿਹੜੀ ਆ ਉਹ ਲਿਵਿੰਗਟਨ ਸਪਾ ਰਹਿੰਦੀ ਆ, ਉੱਦਾਂ ਬਰਮਿੰਘਮ ਰੋਜ਼ ਜਾਂਦੀ ਆ ਜੌਬ ਵਾਸਤੇ। ਠੀਕ ਹੈ ਜੀ। ਸੋ ਜੀ ਬੱਚੇ ਵੀ ਤੁਹਾਡੇ ਵੈਲ ਸੈਟਲ ਨੇ ਔਰ ਤੁਸੀਂ ਵੀ ਹੈਪੀ ਹੋ। ਔਰ ਮੈਂ ਫੇਰ ਇੱਕ ਵਾਰੀ ਆਉਂਗਾ ਤੁਹਾਡੀ ਕਿਤਾਬ ਦੇ ਉੱਤੇ, ਕਿਉਂਕਿ ਤੁਸੀਂ ਇੱਕ ਕਿਤਾਬ ਨੇ ਹੀ ਸਾਰਾ ਕੁਝ ਸਟਾਰਟ ਕੀਤਾ, ਪਰ ਇਹ ਕਿਤਾਬ ਲਿਖ ਕੇ ਹੁਣ ਤੁਸੀਂ ਖੁਦ ਕੀ ਫੀਲ ਕਰਦੇ ਹੋ? ਹਾਊ ਯੂ ਫੀਲ yourself? Actually, I had this wish that I should write this. Okay. Collect these stories and publish them. But this is not my first book. Right. In almost 78, right, first time I surveyed the Sikh community in Bradford. And I wrote a small book in which I presented all the information, how many people were there, what jobs they were doing, and what kind of accommodation they were living, and all that. Now that was updated in 2000 again, so that was the first. Right. I had already written about Indian community in Bradford. I have published Struggle for Racial, the whole history of race relations in the city and all the policies. All right. Actually, I still write for some time, regularly to the Desh Pradesh, and all my English papers are published in 2-3 papers have been published in Asian Affairs quite recently. Right. I have been writing fairly on education, economic all through issues, your life, race basically. relations. So that's my, no, that's very that's good my passion. that you're doing that, your passion, Yeah, you that's keep in my it. passion. But how you come, like you've done this, I just asked you that what you think about this book. Now this book, it's not for me to really say what I think about this book. This book was part of my dream, part of my passion. It's there. It's for the people like you and others, because this book is in only written by me, but this is the story of other people. So what you think about the book, what you think about the life of those people who are included in that, that's your privilege, not No, mine. that's a ਮੇਰਾ privilege ਤੇ ਮੇਰਾ ਕਹਿਣ ਦਾ ਮਤਲਬ ਹੈ ਜਾਂ ਪੁੱਛਣ ਦਾ ਸਵਾਲ ਇਹ ਮਤਲਬ ਹੈ ਕਿ ਜਿਹੜੀ ਤੁਸੀਂ ਇਹ ਚੀਜ਼ ਸਾਂਭ ਦਿੱਤੀ ਹੈ ਆਉਣ ਵਾਲੀਆਂ ਜਨਰੇਸ਼ਨਾਂ ਦੇ ਵਾਸਤੇ। ਤੁਸੀਂ ਜਿਸ ਤਰ੍ਹਾਂ ਇਹਦੇ ਵਿੱਚ ਐਕਸਪਲੇਨ ਕੀਤਾ ਹੈ ਕਿ ਕੁਝ ਜਿਹੜੇ ਲੋਕ ਸੀ ਉਹ ਕਿਸੇ ਹੋਰ ਲੈਵਲ ਤੇ ਸੀ, ਕਿਸੇ ਦਾ A ਲੈਵਲ ਸੀ, ਕਿਸੇ ਦਾ B ਲੈਵਲ, ਕੋਈ ਵੀ ਲੈਵਲ ਕਹਿ ਲਓ, ਜਾਂ ਕੋਈ ਕਿਸੇ ਤਰੀਕੇ ਨਾਲ ਰਹਿ ਰਿਹਾ ਸੀ, ਕੋਈ ਕਿਸੇ ਤਰੀਕੇ ਨਾਲ ਰਹਿ ਰਿਹਾ ਸੀ। ਇਹਦਾ ਆਉਣ ਵਾਲੀ ਨਸਲ ਦੇ ਉੱਤੇ ਕੀ ਅਸਰ ਪਏਗਾ, ਕੋਈ ਅਸਰ ਛੱਡੇਗੀ, ਉਹਨਾਂ ਨੂੰ ਕੋਈ ਸੇਧ ਦੇਗੀ ਬੁੱਕ? ਦੇਖੋ ਗੱਲ ਇੱਕ ਹੈ, ਇਹ ਬੁੱਕ ਜਿਨ੍ਹਾਂ ਬੰਦਿਆਂ ਦੀਆਂ ਇਹਦੇ ਵਿੱਚ ਸਟੋਰੀਜ਼ ਨੇ ਜੀ, ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇਦਾਂ ਦੇ ਨੇ ਜਿਹੜੇ ਕਾਮਯਾਬ ਬੰਦੇ ਨੇ, ਉਹਨਾਂ ਦੇ ਬੱਚੇ
ਉਹਨਾਂ ਦੀ ਲਾਈਫ ਨੂੰ ਵੀ ਸਮਝਦੇ ਨੇ, ਇਹਨਾਂ ਦੀ ਵੀ। ਕੁਝ ਸਟੋਰੀਜ਼ ਇੱਦਾਂ ਦੀਆਂ ਨੇ ਕਿ ਯੂ ਵਿਲ ਬੀ ਸਰਪ੍ਰਾਈਜ਼ਡ। ਇੱਕ ਬੰਦਾ, ਉਹਨਾਂ ਦੇ ਫੈਮਿਲੀ ਜਿਹੜੀ ਹੈ ਉਹ ਆਸਟ੍ਰੇਲੀਆ ਵਿੱਚ ਵੀ ਹੈ, ਕੈਨੇਡਾ ਦੇ ਵਿੱਚ ਵੀ ਹੈ। ਉਹਨੇ 5 ਬੁੱਕਸ ਲੈ ਕੇ ਆਸਟ੍ਰੇਲੀਆ ਵੀ ਭੇਜੀਆਂ ਨੇ, ਕੈਨੇਡਾ ਵੀ ਭੇਜੀਆਂ ਨੇ। ਜੇ ਹੁਣ ਉੱਥੇ ਉਹ ਪੜ੍ਹਨਗੇ ਤਾਂ ਉੱਥੇ ਵੀ ਤੁਸੀਂ ਦੇਖੋਗੇ ਕਿ ਜਿਹਦੇ ਹੱਥ 'ਚ ਕਿਤਾਬ ਜਾਏਗੀ ਉਹ ਵੀ ਸੋਚੇਗਾ, ਉਹ ਤੋਂ ਗਾਹਾਂ ਉਹਨਾਂ ਦੇ ਬੱਚੇ ਵੀ ਸੋਚਣਗੇ। ਸੋ ਜਿੱਥੋਂ ਤੱਕ ਕਾਮਯਾਬੀ ਦਾ ਸਵਾਲ ਹੈ, ਇਸ ਕਿਤਾਬ ਦੀ ਹੁਣ ਆ ਜਿਹੜੀ ਕਾਪੀ ਤੁਸੀਂ ਦੇਖਦੇ ਹੋ ਜੀ, ਇਹ ਇੱਕ ਕਾਪੀ ਮੇਰੇ ਕੋਲ ਹੈ। 1-2 ਕਿਤਾਬਾਂ ਲੁਕੋ ਕੇ ਰੱਖੀਆਂ ਹੋਈਆਂ ਨੇ, ਬਾਕੀ ਜਿੰਨੀਆਂ ਅਸੀਂ ਪ੍ਰਿੰਟ ਕੀਤੀਆਂ ਸੀ ਉਹ ਹੱਥੋਂ ਹੱਥੀ ਜਿਹੜੀਆਂ ਚਲੇ ਗਈਆਂ, ਔਰ ਉਹਨਾਂ ਚੋਂ ਅੱਧੀਆਂ ਨਾਲੋਂ ਜ਼ਿਆਦਾ ਜਿਹੜੀਆਂ ਨੇ ਉਹ ਅੰਗਰੇਜ਼ਾਂ ਦੇ ਹੱਥਾਂ 'ਚ, ਕਿਉਂਕਿ ਉਹਨਾਂ ਨੂੰ ਇਹ ਸ਼ੌਕ ਹੈ ਕਿ ਇਹ ਜਿਹੜੇ ਇਮੀਗ੍ਰੈਂਟ ਆਏ ਨੇ ਇਹ ਕਿਸ ਕਿਸਮ ਦੇ ਬੰਦੇ ਨੇ, ਇਹ ਕੀ ਕਰਦੇ ਰਹੇ ਨੇ। ਇਹ ਜੇ ਅੱਜ ਇਸ ਲੈਵਲ ਤੇ, ਹੁਣ ਦੇਖੋ ਇਹਦੇ 2-3 ਸਟੋਰੀਜ਼ ਇੱਦਾਂ ਦੀਆਂ ਨੇ ਜਿਹੜੇ ਅੱਜ ਕੱਲ੍ਹ ਮਲਟੀ ਮਿਲੀਅਨਰ ਬੰਦੇ ਨੇ, ਲੇਕਿਨ ਉਹਨਾਂ ਦੇ ਕੋਲ ਕੋਈ ਵੱਡੀ ਐਜੂਕੇਸ਼ਨ ਨਹੀਂ। ਉਹਨਾਂ ਨੇ ਉਹੀ 3 ਪਾਉਂਡ ਲੈ ਕੇ ਉਹ ਵੀ ਆਏ ਸੀ, ਲੇਕਿਨ ਉਹ ਅੱਜ ਮਲਟੀ ਮਿਲੀਅਨਰ ਕਿੱਦਾਂ ਬਣੇ ਹੋ ਨੇ। ਜਦੋਂ ਉਹ ਪੜ੍ਹਦੇ ਨੇ ਤਾਂ ਉਹ ਫਿਰ ਇਹ ਸ਼ੌਕ ਨਾਲ ਦੇਖਦੇ ਨੇ ਕਿ ਇਹਨਾਂ ਵਿੱਚ ਕੋਈ ਨਾ ਕੋਈ ਚੀਜ਼ ਹੈ ਜਿਹਦੇ ਕਰਕੇ ਇਹਨੇ ਇੰਨੀ ਤਰੱਕੀ ਕੀਤੀ। ਡਾਕਟਰ ਸਾਹਿਬ ਔਰ ਦਲਬੀਰ ਜੀ, ਤੁਸੀਂ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ, ਕਿਉਂਕਿ ਇਹ ਸਾਡਾ ਇੱਕ ਮੰਤਵ ਹੈ ਔਰ ਅਸੀਂ ਵੀ ਇਸੇ ਤੁਹਾਡੇ ਮਿਸ਼ਨ ਨੂੰ ਲੈ ਕੇ ਚੱਲੇ ਹਾਂ। ਔਰ ਪੰਜਾਬ ਟੂ ਬ੍ਰੈਡਫੋਰਡ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਨਾਲ ਗੱਲਬਾਤ ਕੀਤੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਨੂੰ ਐਲੈਬੋਰੇਟ ਕਰਕੇ ਦੱਸਿਆ ਤਾਂ ਕਿ ਸਾਡੇ ਦੇਖਣ ਵਾਲੇ ਜਿਹੜੇ ਨੇ ਉਹ ਇਸ ਤੋਂ ਸੇਧ ਲੈ ਸਕਣ ਔਰ ਆਪਣੀ ਜ਼ਿੰਦਗੀ ਨੂੰ ਦੇ ਵਿੱਚ ਵੀ ਕੁਝ ਅੱਛਾ ਕਰਨ ਦੇ ਲਈ ਪ੍ਰੇਰਿਤ ਹੋ ਸਕਣ। ਡਾਕਟਰ ਸਾਹਿਬ, ਡਾਕਟਰ ਰਮਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੇ ਦਲਬੀਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਿੱਖ ਚੈਨਲ ਦੇ ਲਈ ਟਾਈਮ ਕੱਢਣ ਵਾਸਤੇ। ਦੇਖੋ, ਸਾਡੇ ਵੱਲੋਂ ਤੁਹਾਡਾ ਵੀ ਬੜਾ ਸ਼ਲਾਘਾ ਕਰਨ ਦਾ ਫਰਜ਼ ਬਣਦਾ ਕਿ ਤੁਸੀਂ ਇਸ ਗੱਲ ਨੂੰ ਜੋ ਹੈ ਆਪਣੇ ਹੋਰ ਲੋਕਾਂ ਨੂੰ ਵੀ ਅਗਾਹ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਕਿਸੇ ਬੰਦੇ ਦੀ ਵੀ ਜੋ ਇੱਥੇ ਪ੍ਰਾਪਤੀ ਹੈ ਉਹ ਬੜੀ ਇੱਕ ਛੋਟੀ ਜਿਹੀ ਗੱਲ ਨਹੀਂ, ਉਹ ਹਰ ਬੰਦੇ ਦੇ ਲਈ ਇੱਕ ਵੱਡੇ ਮਾਣ ਵਾਲੀ ਗੱਲ ਹੈ ਕਿ ਤੁਸੀਂ ਭਾਵੇਂ ਜਿਸ ਕਿਸਮ ਦੇ ਵੀ ਵਾਤਾਵਰਨ 'ਚੋਂ ਆਏ ਹੋ, ਲੇਕਿਨ ਅੱਜ ਤੁਸੀਂ ਕਿੱਥੇ ਪਹੁੰਚੇ ਹੋ ਉਹ ਉਹਨਾਂ ਬੰਦਿਆਂ ਨੂੰ ਵੀ ਮਾਣ ਹੈ ਤੇ ਉਹਨਾਂ ਦੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਵੀ ਮਾਣ ਕਰਨਗੀਆਂ। ਸੋ ਇਸ ਕਰਕੇ ਤੁਹਾਡਾ ਵੀ ਇਹ ਇੱਕ ਬੜਾ ਸ਼ਲਾਘਾਯੋਗ ਯਤਨ ਹੈ ਕਿ ਤੁਸੀਂ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਆਮ ਲੋਕਾਂ ਤੱਕ ਪਹੁੰਚਾ ਰਹੇ ਹੋ। ਧੰਨਵਾਦ। ਡਾਕਟਰ ਰਮਿੰਦਰ ਸਿੰਘ ਜੀ, ਦਲਬੀਰ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਗੱਲਬਾਤ ਦੇ ਦੌਰਾਨ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਉਹਨਾਂ ਤੋਂ ਬਹੁਤ ਸਾਰੀ ਸੇਧ ਲਈ, ਕਿਉਂਕਿ ਇਹੋ ਜਿਹੇ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਨੇ ਉਹ ਕਮਿਊਨਿਟੀ ਦਾ ਮਾਣ ਹੁੰਦੀਆਂ ਨੇ। ਸੋ ਸਿੱਖ ਚੈਨਲ ਦੇਖਣ ਦੇ ਲਈ ਇਹ ਖਾਸ ਪ੍ਰੋਗਰਾਮ ਪੰਜਾਬ ਟੂ ਬ੍ਰੈਡਫੋਰਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਵਾਰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ ਹੋਇਆ ਪਰਦੇਸ, ਦੇਸ ਹੋਇਆ ਪਰਦੇਸ।